Assalamualaikum to all friends, welcome back to a new other vlog। हाँ जी दोस्तों की हाल चाल, उम्मीद करना ठीक ठाक होने हैं जी। तो सारिਆਂ ਨੂੰ जी गुड मॉर्निंग। भाजी अज डेट आ 23 जनवरी 2024 ਤੇ टाइम हो चुका जी 7:33 ਤੇ माशाल्लाह अज सुबह बड़ी ही प्यारी है, माशाल्लाह बहुत प्यारी है। तो फ्रैश अज दिन चढ़िया है। उसकी वजह है कि बई राती साढ़े बारिश हो गई थोड़ी जी, तो सर्दियों की पहली बारिश माशाल्लाह अल्हम्दुलिल्लाह अल्लाह पाक का बड़ा करम है कि बारिश हुई है। तो कुछ मौसम जड़ा ना बेहतर होया। तो सारे वीर सजना ने कमेंट करके दसना कि बई बारिश तुहाडे इलाके कित्थे कित्थे हुई है, ये जरूर दस्यो। तो माशाल्लाह अज बई दिन बड़ा ही प्यारा चढ़िया। तो अपनी शहजादी नूं मार लिया सलफ। बई तो मैं ना शहजादी रखिया यार, तुसीं मैनूं ना सारे जने ये दसना कि इनाम ठीक आ कि यार नूं चेंज कर लीए, कि यार ना मेरी कोई हैल्प करो यार को नाम रखने दे विच। ते मैं इहदा ना शहजादी रखिया, बई शहजादी नूं सलफ मार लिया। ते हुण आपां इहदे ते बच्चे लैके जाने आ। अज बई ठंड भी थोड़ी जी ना घट आ अगे नालों। ते माशाल्लाह दिन बड़ा ही फ्रैश आ, बहुत ही फ्रैश आ माशाल्लाह। अल्लाह पाक बई खैर सुख रखे। अज का दिन सारिਆਂ ਦਾ ਤੇ ਵਿੱਚ ਹੀ मेरा अल्लाह पाक खैर खैरियत ना गुजारे, तो कोई परेशानी या दुख तकलीफ ना होवे, ना ही कोई थानू ते ना ही कोई मैनू। ते बई हुण बच्चे लैके चलते हैं, फिर इंशाल्लाह डिस्कोड जाके तुहानू अपडेट देने हैं। कल बई सी आदल को टाइम लिया सी, जिस तरह कि तुसीं पहले व्लॉग्स वेखिया होना कि अपना प्रोग्राम सी बई गड्डी सही करवाउण दा, व्हील एडजस्टमेंट करवाने सी। तो बई सारा प्रोग्राम तो समझो कि बढ़ गया। तो कल फिर उसको टाइम लिया, मैं कहा यार सुबह ना हुण टाइम दे, तो कहता सी ठीक है बई कर देने। तो अज चलते हैं बई अपने वैगन के व्हील एडजस्टमेंट करवाने हैं, ब्रेकां श्रेकां की सैटिंग मैटिंग ये वो, यानी लैदर डिस्कां चैक करवाने कि यार कोई अगर कोई खराब है तो फिर चेंज कर लाँगे। तो बई एक व्हील जो आवाज़ आती है वो बैरिंग शैरिंग चैक करने हैं, तो बैरिंग शैरिंग चैक करवा के ग्रीस वगैरह करवाने हैं उन्होंने। बाकी सूरत हाल भाई को नाश्ते दी ये वो तो फिर नाल चलता। तो फिर इंशाल्लाह चलते इंशाल्लाह डिस्कोड पहुँच के फिर तुहाडे नाल गपशप लाउने हैं। हाँ जी जनाब, असी पहुँच गए डिस्कोड। तो अज असी अपनी गड्डी का काम कराउणा है ना जी। आदल साहब देखो जी इशारे ते इशारा कर रहे हैं। अज मसा ही साड़ी वारी आई है जी। आदल साहब मसा ही सानू टाइम दिता जी इन्होंने। आ वेख लो जी अज अगों असी जा रहे हैं। हुण आदल साहब की चाहिए तुहानू? व्हील पाना जैक, इथों व्हील पाना कड्डो, गेट खुल गया, चलो शाबाश। इत्थे व्हील जो आवाज़ आउंदी है खब्बी साइड दा जेहड़ा ना इधरला, हाँ ये जो किसी टाइम घड़ूच की आवाज़ आउण लग पैंदी है। इहदे बैरिंग चैक कर दे जी। अपना जैक आ गया। लो जी आदल साहब आया जैक। फाइनली व्हील खुल गया जी। तो आदल साहब थोड़े लैके चाबियां चुबियां लैके गड्डी के दुआले हो गए। आदल साहब हिला के विखाओ हाँ की आ प्रोग्राम बन गया। बैरिंग हिल ये तो बई हब हिलन डई है। लोग बई मशीना ना नट काबले खोलते हैं, चाबियां तो थोड़े चलन डे। वेख लो इधर कोई गोटी गूटी लै आनी सी। आदल साहब आगे ना डਿਆ लथन। वो सही ने उरे विखा, इधर विखा। डिस्कां सारियां पईयां तू कहना मुक गई। आ वेख लो जी किड़ियां मोटियां डिस्कां पईयां अज। तो आदल साहब कह रहे ने मुक गई। बस मिस्त्रियां तो ना सच्ची गल कर लगा मूँह ते बह के मिस्त्रियां तो रब ही बचावे तो बंदा बचदा। मिस्त्री के नहीं जे बख्शदे किते रू। आदल साहब को पेन नहीं निकले। आदल साहब नवीं नहीं पाउनी है दोबारा। ये नट ढिला सी। चलो ग्रीसा ग्रूसा कर लेने हाँ तो कल ला कि नहीं कि बैरंग काढ़ ली कला। अल्लाह ही माफ करे एड्डी सट। हाल तो बेचारे को सट मार के उत्थे निशान पाता है नहीं गी लियावा फड़ के। हाँ लईए जी ग्रीस की डिब्बी। हाँ जी लिखिया जी जिवें हुंदा नहीं सी फिल्मां दे विच, फिर कहंदे बूटा गालां कढदा, ते आपां लिख दित्ता जी फिर कहंदे कमो गालां कढदा। ਜਿਹੜਾ ਬਾਈ ਛੇੜੇਗਾ ਨੇ ਗਾਲਾਂ ਸੁਣੀਆਂ। ਆ ਵੇਖੋ ਜੀ ਆ ਲਿਆਂਦੀ ਡੱਬੀ ਠੀਕ ਆ। ਉਹ ਲਾਲ ਆ ਵੇਖ ਲਓ ਜੀ ਲਾਲ ਗਰੀਸ ਚਿੱਟੀ ਲੈਣੀ ਹੈ ਖੁਰ ਜਾਂਦੀ। ਲਓ ਜੀ ਅਸੀਂ ਚੇਂਜ ਕਰਾ ਲਈ। ਬੈਰਿੰਗ ਸਹੀ ਆ ਆਦਲ
ਭਾਈਜਾਨ ਹਾਂਜੀ ਭਾਜੀ ਬੈਰਿੰਗ ਸਹੀ ਆ? ਹਾਂਜੀ ਅੱਛਾ ਜੀ। ਤੇ ਬੈਰਾਂ ਨੂੰ ਗਰੀਸ ਭਰਾਂਗੇ ਜੀ ਆਪਾਂ। ਅੱਛਾ ਜੀ। ਇਹ ਆਵਾਜ਼ ਨਹੀਂ ਕਰੂਗਾ। ਉਹ ਆਦਲ ਗਰੀਸ ਤੇ ਹਾਵੀ ਨਹੀਂ ਐਡੀ ਕੋਈ ਨਹੀਂ ਨਸਲੀ, ਇਹ ਠੀਕ ਹੈ। ਇਹ ਕੋਈ ਘੜੀ ਕੱਢ ਜੂ 500 ਦਾ ਡੱਬਾ ਵਾਲਾ ਵੀਡੀਓ ਚਲਾ ਮੈਂ 1000 ਰੁਪਏ ਦਾ ਭਾਈ ਚੱਲਣ ਡਿਆ 1000 ਰੁਪਏ ਦਾ ਡੱਬਾ ਵਾਲਾ ਵੀਡੀਓ ਵਾਮ ਭਾਜੀ। ਤੁਹਾਡੀ ਸਾਰੀਆਂ ਗੱਲਾਂ ਸੁਣਨ ਡਈ ਆ ਵੀ ਤੁਸੀਂ ਕੱਲ ਦਾ ਸਾਨੂੰ ਲਾਰਾ ਲਾਇਆ ਸੀ ਤੇ ਅੱਜ ਮਸਾਂ ਹੀ ਤੁਸੀਂ ਸਾਡੇ ਕਾਬੂ ਆਏ ਆ। ਤੇ ਅੱਜ ਅਸੀਂ ਗੱਡੀ ਦੇ ਸਾਰੇ ਕੰਮ ਸ਼ਮ ਕਰਾ ਕੇ ਸਾਰੇ ਵੀਲਾਂ ਦੀਆਂ ਬ੍ਰੇਕਾਂ ਜਸਟ ਕਰਵਾ ਕੇ ਫੇਰ ਅਸੀਂ ਅੱਜ ਇੱਥੋਂ ਨਿਕਲਣਾ। ਤੇ ਉਹ ਬਾਹਰ ਇੱਕ ਐਕਸਲ ਆਈ ਖੜੀ ਆ GL ਉਹਦਾ ਹਿੱਸਾ ਖੋਲਣਾ ਤੇ ਉਹਨੇ ਡੰਡਾ ਫੜ ਲੈਣੀ। ਉਹਦੀ ਦਾੜੀ ਨੂੰ ਹੱਥ ਲਾ ਕੇ ਬਾਹਰ ਕਢਾਇਆ। ਅੱਜ ਜੇ ਕਾਕਾ ਤੂੰ ਗੱਡੀ ਨਾ ਉੱਤੇ ਲਾਉਂਦਾ ਤੇ ਤੂੰ ਮੇਰੇ ਅੱਜ ਅੱਗੇ ਮੈਂ ਤੇਰੇ ਕੱਲ ਤਰਲੇ ਕਰਦਾ ਅੱਜ ਤੂੰ ਮੇਰੇ ਕਰਨੇ। ਆ ਵੇਖੋ ਜੀ ਸਾਡੇ ਉਸਤਾਦ ਬੂਟੀ ਸਾਹਿਬ ਗਲੀ ਮੇ ਆ ਚਾਂਦ ਨਿਕਲਾ। ਅੱਜ ਦੁਕਾਨ 'ਚ ਚਾਂਦ ਨਿਕਲਿਆ ਬੜੇ ਚਿਰ ਬਾਅਦ ਹੀ, ਪਤਾ ਨਹੀਂ ਕਿੱਥੋਂ ਆਏ ਨੇ ਫਿਰਦੇ। ਸਾਜੀ ਕਿੱਥੋਂ ਆਏ ਜੀ? ਮੈਨੂੰ ਤਾਂ ਨਜ਼ਰ ਨਹੀਂ ਆਇਆ ਕਿਤੇ। ਐ ਵੇਖੋ ਉਸਤਾਦ ਦਾ ਚਿਹਰਾ ਕਿਦਾਂ ਚਮਕ ਰਿਹਾ ਪੂਰਾ। ਬੜੀਆਂ ਕਰੀਮਾਂ ਲਾਉਂਦੇ ਨੇ ਉਸਤਾਦ ਹੁਣੀ ਐਵੇਂ। ਆਰ ਹੋ ਗਿਆ ਫਿੱਟ। ਅੱਜ ਡਿਸਕਾਂ ਪੈਣ ਰਹੀਆਂ ਜੀ। ਬੈਰਿੰਗ ਸ਼ੈਰਿੰਗ ਗਰੀਸ ਲਾ ਕੇ ਯੈਸ ਕਰ ਦਿੱਤਾ। ਛੇਤੀ ਕਰ ਕੀ ਕਰਨਾ ਜੀ? ਉਹ ਬਾਹਰ ਕਾਰ ਖਲੋਤੀ ਦਾ ਹਿੱਸਾ ਖੋਲਣਾ। ਓਏ ਅੱਛਾ ਗਾਰ ਦਾ ਹਿੱਸਾ। ਸਾਜੀ ਕੋਈ ਕੰਮ ਛੱਡੋਗੇ ਵੀ ਤੁਸੀਂ ਦੁਨੀਆ ਦਾ ਕਿ ਨਹੀਂ? ਬੰਦਾ ਕਿਹੜਾ ਕੰਮ ਛੱਡੇਗਾ? ਉਹ ਦੋਸਤੋ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਉਸਤਾਦ ਬੂਟੀ ਕਾਰ ਆ ਵੀ ਉਹ ਵੀ ਫੜ ਲੈਂਦਾ, ਵੈਗਨ ਆ ਵੀ ਉਹ ਵੀ ਫੜ ਲੈਂਦਾ, ਟਰੱਕ ਆ ਵੀ ਉਹ ਵੀ ਫੜ ਲੈਂਦਾ। ਕੋਈ ਸ਼ੈ ਨਹੀਂ ਜਾਣ ਦਿੰਦਾ ਬਈ। ਜਿਹੜੀ ਸ਼ੈ ਵੇ ਬਸ ਫੜ ਕੇ ਡੱਗ ਤੇ ਲਾ ਦੇਣੀ ਆਪਾਂ। ਸਿੰਗਲ ਕਰਕੇ ਦੇ ਲਓ ਭਾਜੀ ਟੂਬ। ਹੈ ਤੇਰੀ ਸ਼ੈ। ਲਿਆਵਾਂ ਕੈਲਪਰ ਬੂਟ ਲੈ ਲਿਆ ਜੀ ਅਸੀਂ। ਕੈਲਪਰ ਬੂਟ ਆ ਲਓ ਜੀ ਆਦਲ ਸਾਹਿਬ। ਅੱਲਾਹੁ ਅਕਬਰ। ਉਤਲਾ ਸਹੀ ਸੀ ਆਦਲ? ਉੱਤੇ ਪਿੰਨ ਹੁੰਦੀ ਹੈ। ਅੱਛਾ ਇਹ ਸਰਦੀ ਨਾਲ ਇੰਨਾ ਹਾਰਡ ਹੋਇਆ ਜੀ। ਮੇਰਾ ਆ ਲੋ ਜੀ ਦੂਸਰਾ ਵੀਲ ਖੁੱਲ ਰਿਹਾ ਜੀ। ਇਹ ਮੈਂ ਬਕਲਮ ਖੁਦ ਖੋਲ ਰਿਹਾ ਜੀ। ਆਦਲ ਸਾਹਿਬ ਕਹਿੰਦੇ ਤੁਸੀਂ ਖੋਲੋ ਤੇ ਮੈਂ ਹਜ਼ਾਰ ਵਗੈਰਾ ਲਿਆਵਾਂ। ਆ ਨੇ ਜੀ ਸਾਡੇ ਰਾਣਾ ਮਜ਼ਰ ਰਾਣਾ ਮਜ਼ਰ ਸਾਹਿਬ ਜੀ। ਠੀਕ ਹੈ ਜੀ। ਜੇ ਆਪਣੀਆਂ ਤਸਵੀਰਾਂ ਕਰੀ ਜਾਂਦਾ ਆ, ਸਾਡੀ ਜਿਹੜੀ ਤਸਵੀਰ ਕਰਨੀ ਉਹ ਦਿੰਦਾ ਹੀ ਨਹੀਂਗਾ। ਰਾਣਾ ਸਾਹਿਬ ਕੀ ਹਾਲ ਨੇ? ਠੀਕ ਹੈ ਜਨਾਬ। ਸਿਹਤਾਂ ਤੇ ਪੀਤਾ ਠੀਕ ਨੇ? ਸ਼ਾਹ ਨਹੀਂ ਕਿੱਥੇ ਨੇ? ਸ਼ਾਹ ਨਹੀਂ ਜੀ ਗੱਡੀ ਜੀ। ਉਹ ਕੀ ਕਰਦੇ ਗੱਡੀ? ਸ਼ਾਹ ਸਾਹਿਬ ਜੀ ਉਹ ਜਾ ਕੋ ਨਾ ਆਪਣਾ ਗੇਲ ਕੋ ਕੈਲਪਰ ਬੂਟ ਲਈ ਫੜ ਕੇ। ਆਹੋ ਉਹਨੂੰ ਮੇਰਾ ਦੱਸੋ। ਆਪਣੇ ਖਬਰਾਂ ਸੁਣ ਰਹੇ ਆ। ਅੱਛਾ। ਆਪਣਾ ਐਮਐਨਏ ਸਾਹਿਬ ਦੇ ਹੋ ਗਏ ਆ ਜੀ ਨਾਹਿਲ। ਅੱਛਾ। ਤੇ ਜੀ ਆਪਣਾ ਜੀ ਆਦਰ ਰਫੀ ਚੀਮਾ ਆ ਗਿਆ ਜੀ NN 99 ਜੀ। ਆਪਣਾ ਨਵਾਂ ਐਮਐਨਏ ਜੀ। ਨਵੀਂ ਅਪਡੇਟ ਸੁਣ ਲਓ ਜੀ। ਨਵੀਂ ਅਪਡੇਟ ਜੀ PTI। ਹਾਂਜੀ ਇੱਧਰ ਵਾਲਾ ਜੀ ਬੈਰਿੰਗ ਵੀ ਠੀਕ ਅੱਲਾ ਖੈਰ ਕਰੇ। ਤੇ ਇਧਰੋਂ ਗੱਡੀ ਕਰਦੀ ਕੁਛ ਨਹੀਂ ਸੀ, ਬਸ ਸਿਰਫ ਨਾ ਮੈਂ ਕਿਹਾ ਚਲੋ ਬੈਰਿੰਗ ਨੂੰ ਗਰੀਸ ਵਗੈਰਾ ਹੋ ਜਾਏ। ਦੋਵੇਂ ਸੈਟਮੈਂਟ ਹੋ ਜਾਣਗੇ। ਪਰਲੇ ਨੂੰ ਗਰੀਸ ਹੋ ਗਈ ਆ ਤੇ ਇਹਨੂੰ ਵੀ ਗਰੀਸ ਹੋ ਜਾਏਗੀ। ਦੋਵੇਂ ਇੱਕ ਜਿਹੇ ਹੋ ਜਾਣਗੇ। ਚਲੋ ਹੁਣ ਖੁੱਲਣੇ ਤਾਂ ਹੈ ਹੀ ਆ। ਕੈਲਪਰ ਬੂਟ ਲੈ ਆਂਦਾ ਜੀ? ਠੀਕ ਹੈ ਜੀ ਠੀਕ ਹੈ। ਇੱਥੇ ਆਦਲ ਸਾਹਿਬ ਨੂੰ ਦੇ ਦਿਓ ਜੀ। ਅਜੀ ਇੱਕ ਬੈਰਿੰਗ ਕੱਢ ਲਿਆ, ਇੱਕ ਪਰਲੀ ਸਾਈਡ ਤੇ ਆ ਤੇ ਉਹਨੂੰ ਇਧਰੋਂ ਹੀ ਗਰੀਸ ਭਰ ਜਾਣੀ ਆ ਤੇ ਇਧਰੋਂ ਹੀ ਚੱਲ ਜਾਣੀ ਆ ਉਹਦੇ ਤੱਕ। ਗਰੀਸ ਹਾਂਜੀ ਗੱਡੀ ਦੇ ਘਰ ਆ। ਗੱਡੀ ਘਰ ਖੜੀ ਆ। ਸਾਰਾ ਖਤਮ ਹੋ ਗਿਆ ਵਿੱਚ। ਦੀ ਕਿਹੜੀ ਸ਼ੈ? ਉਹ ਜੀ ਬੈਰਿੰਗ ਜਾ ਰਿਹਾ ਜੀ। ਨੜ ਦੀ ਚੂੜੀ ਚਾੜੀ ਸਹੀ ਨਾ ਆਦਲ? ਪਰਲੇ ਹੀ ਥੋੜੀ ਲੂਜ਼ ਚੂੜੀ ਲੱਗਦੀ ਹੈ ਨਾ। ਆ ਲੋ ਜੀ ਡਿਸਕਾਂ ਫਸ ਰਹੀਆਂ ਨੇ ਜੀ। ਜੀ ਅੱਜ ਆਦਲ ਸਾਹਿਬ ਨੇ ਬੜੀ ਮੁਸ਼ਕਿਲ ਨਾਲ ਸਾਨੂੰ ਟਾਈਮ ਦਿੱਤਾ ਜੀ ਗੱਡੀ ਦਾ ਕੰਮ ਕਰਾਉਣ ਵਾਸਤੇ। ਕੰਮ ਜ਼ਰੂਰੀ ਆ ਬਾਈ। ਬ੍ਰੇਕਾਂ ਜਸਟ ਤੇ ਤੇ ਉੱਤੋਂ ਉਸਤਾਦ ਬੂਟੀ ਹੁਣ ਉਲਟਾ ਆ ਕੇ ਪੈ ਗਿਆ ਕਿ ਯਾਰ ਤੁਸੀਂ ਉਹ ਕਾਰ ਲਾਉਣੀ ਸੀ, ਉਹਦਾ ਅਗਲਾ ਹਿੱਸਾ ਖੋਲਣਾ ਸਾਰਾ ਹੀ, ਤੇ ਤੁਸੀਂ ਇਹਨੂੰ ਲਾ ਲਿਆ ਉੱਤੇ। ਮੈਂ ਅੱਗੇ ਉਸਤਾਦ ਨੂੰ ਕਿਹਾ ਵੀ 1-2 ਦਿਨਾਂ ਬਾਅਦ ਅੱਜ ਵਾਰੀ ਆਈ ਹੈ ਜਾਣ ਦਿਓ। ਤੇ ਆਦਲ ਸਾਹਿਬ ਦੀ ਵੀ ਚਲੋ ਨੀਅਤ ਅੱਜ ਮਾਸ਼ਾਅੱਲਾ ਚੰਗੀ ਸੀ। ਆ ਕੇ ਕਿਹਾ ਤੇ ਉਹਨਾਂ ਬਾਈ ਕਾਰ ਵਾਲੇ ਨੂੰ ਕਹਿ ਕੂ ਕੇ ਇਹਨੂੰ ਕਿਹਾ ਵੀ ਪਰਲੀ ਸਾਈਡ ਤੇ ਲਾ ਲਾ ਤੇ ਗੱਡੀ ਦਾ ਕੰਮ ਕਰ ਲੈਂਦੇ। ਫਿਰ ਤੇਰੀ ਗੱਡੀ ਦਾ ਕੰਮ ਕਰ ਲੈਂਦੇ ਜੀ। ਕੈਲਪਰ ਵੀ ਲੱਗ ਗਿਆ ਤੇ ਬੂਟ ਵੀ ਨਵਾਂ ਪੈ ਗਿਆ। ਹੁਣ ਵਾਰੀ ਹੈ ਜੀ ਵੀਲ ਚੜਾਉਣ ਦੀ।
ਲੋ ਜੀ ਅਗਲੇ ਦੋਵੇਂ ਵੀਲ ਹੋ ਗਏ ਆ ਜੀ ਮਾਸ਼ਾਅੱਲਾ ਅਲਹਮਦੁਲਿਲਾ। ਉਹ ਹੁਣ ਪਿਛਲੇ ਵੀਲਾਂ ਦੀ ਵਾਰੀ ਆ ਜੀ। ਲੋ ਜੀ ਆ ਪਿਛਲੇ ਵੀਲ ਦੀ ਵਾਰੀ ਆ ਗਈ ਹੈ ਜੀ। ਚੈੱਕ ਲੱਗੇਗਾ ਇਹਨੂੰ ਹੁਣ। ਆਹ ਵੇਖ ਲਓ ਜੀ ਸਾਡੇ ਉਸਤਾਦ ਸਾਹਿਬ ਦੇ ਜੁਗਾੜ ਚੈੱਕ ਕਰ ਲਓ ਇਹ ਕੀ ਕਰਨ ਡਏ ਨੇ ਜੀ। ਯਾਨੀ ਕੰਮ ਛੱਡਣਾ ਕੋਈ ਨਹੀਂ, ਆਪਾਂ ਜਿਹੜਾ ਲੱਭਾ ਆਪਾਂ ਕਰੀ ਜਾਣਾ। ਓਏ ਹੋਏ ਓਏ ਹੋਏ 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 ਪੂਰਾ ਹੀ ਗ੍ਰਾਈਂਡਰ ਚਲਾ ਰਹੇ ਨੇ ਜੀ, ਪੂਰਾ ਹੀ। ਕੀ ਹੋ ਗਿਆ? ਨੰਬਰ ਨਹੀਂ ਲੱਗਦਾ। ਆਹ ਵੇਖ ਲਓ ਜੀ ਵੀਲ ਖੁੱਲ ਗਿਆ ਤੇ ਡਰਮ ਲੱਥਣ ਲੱਗਾ ਜੀ। ਕੀ ਹੋ ਗਿਆ? ਇਹ ਵੀਲ ਜਸ ਹੋਣ ਲੱਗਾ ਜੀ। ਉਹ ਨਾ ਜਿਹੜਾ ਆਪਣਾ ਲੈਦਰ ਨਾਲ ਉਹਦੇ ਨਾਲ ਪਤਾ ਲੱਗ ਜਾਂਦਾ ਨਾ ਵੀ ਕਿੱਦਾਂ ਦੇ ਆ। ਠੀਕ ਨੇ ਜੀ, ਬਿਲਕੁਲ ਸਹੀ ਹੈ। ਡਰਮ ਲਾ ਗਿਆ ਰੱਖ ਦਿੱਤਾ ਜੀ। ਹੁਣ ਇਹਦੀ ਐਡਜਸਟ ਹੋਏਗੀ ਜੀ ਥੱਲੋਂ। ਇਹ ਥੱਲੇ ਇੱਕ ਨਟ ਲੱਗਾ ਜੀ ਇਹਦੇ ਤੋਂ ਇਹਦੀ ਐਡਜਸਟਮੈਂਟ ਹੋਣੀ ਹੈ। ਇਹਨੂੰ ਪਲਾਸ ਨਾਲ ਘੁਮਾਉਣਾ ਤੇ ਥੋੜੇ ਥੋੜੇ ਲੈਦਰ ਖੁੱਲ ਜਾਣੇ ਆ ਤੇ ਫਿਰ ਬ੍ਰੇਕ ਲੱਗਣ ਲੱਗ ਪੈਣੀ ਬੇਹਤਰੀਨ ਜੀ ਕਰਕੇ। ਇਹ ਵੇਖ ਲਓ ਜੀ ਜਿੱਦਾਂ ਕਿ ਤੁਹਾਨੂੰ ਵਿਖਾਇਆ ਸੀ ਨਟ ਆਦਲ ਸਾਹਿਬ ਨੂੰ ਪਲਾਸ ਨਾਲ ਫੇਰ ਰਹੇ ਆ ਜੀ। ਉਹ ਛੱਡ ਦੇ ਦਬਾ, ਛੱਡ ਦੇ, ਆਇਆ ਬਾਹਰ। ਲੋ ਜੀ ਵੀਲ ਲੱਗ ਗਿਆ, ਐਡਜਸਟਮੈਂਟ ਹੋ ਗਈ ਆ। ਹੁਣ ਦੂਸਰਾ ਪਰਲੀ ਸਾਈਡ ਦਾ ਵੀਲ ਖੋਲਦੇ ਆ ਫਿਰ ਤੁਹਾਨੂੰ ਪਤਾ। ਲੋ ਜੀ ਆਦਲ ਸਾਹਿਬ ਵੀਲ ਖੋਲ ਲੋ। ਲੋ ਜੀ ਵੀਲ ਖੁੱਲ ਗਿਆ ਜੀ। ਹੁਣ ਆਦਲ ਸਾਹਿਬ ਵੀਲ ਐਡਜਸਟ ਕਰ ਰਹੇ ਜੀ ਥੱਲੋਂ ਨਟ ਤੋਂ। ਦੇਖੋ ਜੀ ਇਧਰੋਂ ਲੈਦਰ ਚੜ ਜਾਂਦਾ ਹੁੰਦਾ ਸੀ। ਚੜ ਜਾ ਤਾਂ ਨਹੀਂ ਤੇ ਚੰਗਾ ਲਾਜ ਕੀਤਾ ਤੂੰ ਆਦਲ ਭਾਈ ਲੈਦਰ ਦਾ ਹੈ। ਅੱਛਾ ਆਦਲ ਯਾਰ ਆਹ ਲੈਦਰ ਵੇਖ ਨਾ, ਇੱਧਰ ਵਾਲਾ ਇੱਥੋਂ ਘਸਿਆ, ਉਧਰ ਵਾਲਾ ਉੱਤੋਂ ਘਸਿਆ। ਇਹ ਕੀ ਵਜ੍ਹਾ? ਬ੍ਰੇਕ ਲਾ ਦਿੱਤੀ। ਇਹ ਇਦਾਂ ਘੁੰਮਣਾ ਹੁੰਦਾ। ਹਾਂ ਪਿਛਲੇ ਨੇ ਬੋਦਾ ਖੋਲਣਾ ਤੇ ਆਹ ਸਾਈਡ ਲੱਗਣੀ। ਇੱਥੋਂ ਇੰਨਾ ਲੈਦਰ ਘੱਟ ਲੱਗਦਾ ਹੁੰਦਾ ਹੈ। ਲੈਦਰ ਉਹਦਾ ਹੈ ਸਹੀ, ਗੁਜ਼ਾਰਾ ਕਰ ਜਾਣਗੇ। ਠੀਕ ਨੇ, ਠੀਕ 10-15 ਦਿਨਾਂ ਬਾਅਦ ਲੈਦਰ ਹੀ ਪਾਉਣੇ ਜੋ ਜਿਹੜੀ ਵੀਲ ਖੋਲਣੇ ਆ। ਚਲੋ 20 ਦਿਨਾਂ ਨੂੰ ਨਾ ਤੇ ਮੈਂ ਲੈ ਆਉਂਗਾ ਨਾ ਲੈਦਰ। ਪੁੱਠੀ ਫਸਾਈ ਹੋਈ ਹੈ। ਜੈਸ ਪੁੱਠੀ ਹੈ। ਗਾਇਰ ਜੈਸ ਲੋ ਜੀ ਆਦਲ ਸਾਹਿਬ ਨੇ ਜਸਟ ਹੀ ਬਾਹਰ ਕੱਢ ਲਈ ਹੈ ਤੇ ਜਸਟ ਪੁੱਠੀ ਫਸਾਈ ਸੀ। ਤੇ ਆਦਲ ਸਾਹਿਬ ਫਸਾਈ ਵੀ ਤੁਸੀਂ ਹੀ ਹੋਣੀ ਹੈ, ਮੈਂ ਕਿਹੜਾ ਘਰ ਜਾ ਖੋਲਦਾ ਵੀਰ। ਚਲੋ ਜੀ ਅੱਲਾਹ ਖੈਰ ਕਰੇ। ਹਾਂ ਹੁਣ ਕੰਮ ਹੋਇਆ ਕੋ ਕਿਤੇ ਹੈ ਨਾ। ਹੁਣ ਲਾਵਾਂ ਬ੍ਰੇਕ ਕਿ ਨਹੀਂ ਅਜੇ? ਨਹੀਂ ਉਹ ਮੈਨੂੰ ਲੱਗਦਾ ਫੇਰ ਦੇਖ ਪੁੱਠੀ ਖੁੱਲ ਗਈ ਜਿਵੇਂ। ਹਾਂ ਸਿੱਧੀ ਆ ਹੁਣ। ਹਾਂ ਹੁਣ ਨਹੀਂ ਮੈਨੂੰ ਲੱਗਦਾ ਨਹੀਂ ਆਦਲਾ ਯਾਰ। ਹਾਂ ਹੁਣ ਲੱਗਣਗੇ ਹੈ ਨਾ। ਅਪਡੇਟ ਕਰਾਉਣੀ ਕਿ ਨਹੀਂ? ਕਰਾ ਦੇ ਭਰਾ। ਫੜ ਲੈ ਜਾ ਬ੍ਰੇਕ। ਲੋ ਜੀ ਆਦਲ ਸਾਹਿਬ ਕਹਿ ਰਹੇ ਜੀ ਬ੍ਰੇਕ ਤੇ ਹੋ ਜਾਓ। ਬਿਸਮਿਲ੍ਲਾਹਿਰ ਰਹਿਮਾਨ ਰਹੀਮ ਯਾ ਅੱਲਾਹ। ਲੋ ਜੀ ਅਸੀਂ ਬ੍ਰੇਕ ਤੇ ਹੋ ਗਏ ਹਾਂ ਜੀ। ਤੇ ਇੱਥੇ ਦਾ ਪੈਂਦਾ ਜੀ ਬ੍ਰੇਕ ਆਇਲ। ਚੈੱਕ ਕਰਦੇ ਹਾਂ ਜੀ ਪੂਰਾ ਬ੍ਰੇਕ ਆਇਲ ਪੂਰਾ ਵਾ। ਹਾਂਜੀ ਆਦਲ ਸਾਹਿਬ ਹੈਂ ਬਣਾਵਾਂ ਪੈਡਲ? ਆਦਲ ਜੀ ਥੋੜੀ ਜਿਹੀ ਸੀ ਹਵਾ ਬਰੀਕ ਕਰਾਉਣੀ ਸੀ ਜੀ। ਦਬਾ ਲਿਆ ਜੀ। ਹਾਂਜੀ ਟੈਟ ਆ ਜੀ। ਹਵਾ ਬਰੀਡ ਹੋ ਗਈ ਤੇ ਬਈ ਹਵਾ ਬਰੀਡ ਕਰਾਉਣ ਦਾ ਮਕਸਦ ਇਹ ਕਿ ਜਿਹੜੀ ਕੋ ਬ੍ਰੇਕ ਆਪਣਾ ਪਾਈਪ ਦੇ ਵਿੱਚ ਕੋਈ ਥੋੜੀ ਬਹੁਤੀ ਹਵਾ ਹੁੰਦੀ ਨਾ ਉਹ ਥੋੜੀ ਨਿਕਲ ਜਾਂਦੀ। ਪੈਡਲ ਫਿਰ ਆਪਣੀ ਨਾ ਜਗ੍ਹਾ ਤੇ ਸੈਟਮੈਂਟ ਹੋ ਜਾਂਦਾ ਵੀ, ਯਾਨੀ ਬ੍ਰੇਕ ਲਾਵਾਂਗੇ ਤੇ ਇਨਸ਼ਾਅੱਲਾ ਬਿਲਕੁਲ ਸਹੀ ਲੱਗੇਗੀ ਬ੍ਰੇਕ। ਬਾਈ ਯੈਸ ਹੋਣੀ ਚਾਹੀਦੀ ਹੈ ਬਿਲਕੁਲ। ਲੋ ਜੀ ਆਪਣੇ ਚੌਵੇਂ ਵੀਲ ਐਡਜਸਟ ਹੋ ਗਏ ਅੱਲਾ ਖੈਰ ਕਰੇ। ਹੁਣ ਇਹਨਾਂ ਆਪਾਂ ਟੈਟ ਕਰਨਾ। ਸਾਡਾ ਕੰਮ ਹੋ ਗਿਆ ਜੀ, ਹੁਣ ਅਗਲੇ ਦਾ ਕੰਮ ਰਹਿ ਗਿਆ ਵੀਲ ਟੈਟ ਕਰੇ। ਵੀਲ ਵੀ ਹੁਣ ਅਸੀਂ ਕਰਨੇ ਟੈਟ ਜੀ? ਠੀਕ ਹੈ ਜੀ। ਚਲੋ ਜੀ ਹੁਣ ਵੀਲ ਟੈਟ ਕਰਕੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ। ਕਿੱਧਰ ਨੂੰ ਗਿਆ? ਹਾਂਜੀ ਗੱਡੀ ਦਾ ਕੰਮ ਹੋ ਗਿਆ ਜੀ, ਵੀਲ ਟੈਟ ਕਰ ਲਏ ਤੇ ਹੁਣ ਗੱਡੀ ਬਾਹਰ ਕੱਢ ਰਹੇ ਹਾਂ। ਹੁਣ ਅਸੀਂ ਗੱਡੀ ਚਲਾ ਕੇ ਨਾ ਤੇ ਬਈ ਬ੍ਰੇਕਾਂ ਚੈੱਕ ਕਰਕੇ ਆਉਣੀਆਂ ਕਿਉਂਕਿ ਬ੍ਰੇਕਾਂ ਜਸਟ ਹੋ ਗਈਆਂ। ਹੁਣ ਚੈੱਕ ਕਰਦੇ ਹਾਂ ਕਿ ਕਿੱਦਾਂ ਗੱਡੀ ਬ੍ਰੇਕ ਕਿੱਦਾਂ ਲੱਗਦੀ ਹੈ। ਹਾਂਜੀ ਠੀਕ ਹੈ ਜੀ ਬਿਲਕੁਲ ਬ੍ਰੇਕ ਬਿਲਕੁਲ ਠੀਕ ਜਸਟ ਹੋ ਗਈ।
ਮਾਸ਼ਾਅੱਲਾ ਜੀ ਆਪਣੀ ਗੱਡੀ ਦਾ ਕੰਮ ਹੋ ਗਿਆ ਜੀ। ਕੱਲ ਆਪਾਂ ਧਵਾ ਲਈ ਸੀ ਤੇ ਅੱਜ ਆਪਾਂ ਬ੍ਰੇਕਾਂ ਜਸਟ ਕਰਵਾ ਲਈਆਂ। ਬੜੀ ਮੁਸ਼ਕਿਲ ਨਾਲ ਭਾਈ ਨੇ ਟਾਈਮ ਦਿੱਤਾ ਤੇ ਬ੍ਰੇਕਾਂ ਸੈਟਿੰਗ ਹੋ ਗਈ ਹੈ ਬਿਲਕੁਲ ਮਾਸ਼ਾਅੱਲਾ। ਅੱਲਾ ਖੈਰ ਸੁੱਖ ਰੱਖੇ। ਲਓ ਜੀ ਗੱਡੀ ਆਪਾਂ ਲਾਤੀ ਹੈ ਜੀ। ਹੁਣ ਆਪਣੇ ਵੀਰ ਨੂੰ ਦਿਓ ਇਜਾਜ਼ਤ, ਦੁਆਵਾਂ 'ਚ ਯਾਦ ਰੱਖਿਓ ਤੇ ਬਾਜੀ ਬਾਕੀ ਕੱਲ੍ਹ ਦੀ ਅਪਡੇਟ ਇਨਸ਼ਾਅੱਲਾ ਤੁਹਾਨੂੰ ਫੇਰ ਦੇਵਾਂਗੇ ਵੀ ਅਸੀਂ ਕੀ ਕਰਦੇ ਹਾਂ। ਬਾਕੀ ਸੇਲ ਬਾਈ ਨਾਸ਼ਤਾ ਲੈ ਕੇ ਨਹੀਂ ਅਸੀਂ ਆਏ ਤੇ ਅੱਜ ਸਾਡਾ ਨਾਸ਼ਤਾ ਲੇਟ ਹੀ ਆ। ਉਹ ਪਤਾ ਨਹੀਂ ਬਾਈ ਕਿੰਨੀ ਦੇਰ ਨੂੰ ਹੁੰਦਾ ਤੇ ਫਿਰ ਇਨਸ਼ਾਅੱਲਾ ਅਸੀਂ ਨਾਸ਼ਤਾ ਕਰਦੇ ਹਾਂ। ਬਾਕੀ ਅਪਡੇਟ ਤੁਹਾਨੂੰ ਕੱਲ੍ਹ ਦੇਵਾਂਗੇ ਤੇ ਹੁਣ ਦਿਓ ਇਜਾਜ਼ਤ, ਦੁਆਵਾਂ 'ਚ ਯਾਦ ਰੱਖਣਾ। ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ ਹੈ, ਵੀਡੀਓ ਜ਼ਰੂਰ ਲਾਈਕ ਕਰਨੀ ਹੈ। ਅੱਲਾ ਹਾਫਿਜ਼।